एतिमान चैनल देख रहे सारे दर्शकों का मैं मनप्रीत सिमी कर दी हां निघा स्वागत। होर बतेरे जानकारी दे लई बने रहो साडे चैनल दे नाल। कुराली दे वार्ड नंबर 10 दे विच उदों इह हादसा हो गया जदों चार प्रवासी मजदूर फैक्ट्री तो छुट्टी होण ते अपने कमरे दे विच खाना बनाउण दे लई जदों उन्हां ने गैस चालू कीता पहलां ही गैस सिलंडर दे विचों गैस रिस रही सी जिस कारण चारों मजदूर अग दी चपेट विच आण कारण झुलस गए। कुराली सिविल हस्पताल दी डॉक्टर इंदू बाला ने दस्या कि दो मजदूरां दी हालत ज़्यादा गंभीर होण कारण उन्हां नूं मोहाली दे हस्पताल दे विच रैफर कर दिता गया है। इस घटना दी खबर लगन ते सिटी थाने तो पुलिस मौके ते पुजदी है। मकान मालक ते अग नाल झुलसे प्रवासी मजदूरां दे विचार सुनन दे लई बने रहो साडे एतिमान चैनल दे नाल। भैया खाना बना रहे थे, पता नहीं कैसे लीक हो गया, आग लग गया, भाग रहे थे, गेट बंद था, मतलब बंद भी नहीं था, वो लोग गिर गया, जाकर हम कैसे भी घींचे फिर भाग गए, नीचे आ गए, अब पता नहीं कैसे भूता उता हो गए, पता नहीं है भैया। सिलेंडर फट गया? फटा नहीं है, लीक हो गया, आग लग गया। पहले कुछ स्मेल वगैरह नहीं आई आपको? नहीं भैया, वो बता नहीं सकते। अरे हम बता रहे हाँ, कैसे हुआ? इनका साइड ग्रुप कमरा इनके साइड है, हमारा हमारे साइड है। ये लोग गैस का नजल खोल के, पूरा खोल के क्या कर रहे, छेद रहे थे, पता नहीं। हम खाना बना रहे थे साइड के रूम में, हम खाना बनाए, आग जलाया, हमारे रूम से फैल के ये दरवाजे बिखरे रहे थे, ये पूरा जल गए। और जो दूसरा बंदा कैसे जला है? वो वही उसी रूम में था ना, जिनकी इसके रूम में जो गैस पूरे में आग लग गई? नहीं, तो इसके कमरे में और हमारे कमरे में थोड़ा चले, इनका कमरा बहुत चला, इनका गैस खुला था नजल वाला, पूरा खोल दिया था, गैस वैस फैल गया था और इनका गैस सिलेंडर फट गया था। फट गया सिलेंडर? छोटे वाला था बड़े वाला था सिलेंडर? इतना भरा था छोटे वाला, छोटे से थोड़ा भरा था। जुगल किशोर राय, जुगल किशोर राय। बोया कैसे था ये हादसा? ये गैस लीक था इसलिए जल गया। हाँ, स्मेल आया था, अभी मेरे कमरे में तो नहीं आ रहा था, अभी बाहर से आ रहा था ना, अभी भी अंदर था मैं तो, अब अंदर जलाया फिर वो अंदर से आग बाहर आ गया। आप बाहर गैस के, मैं दरवाजे का बाहर ही खड़ा था बस। तो आपने कहाँ का? बस इधर ही लगाया, थोड़ा जलाया, पैर ऊंचा कर लेता इसलिए बच गया। ਬੇਟੀ ਤੁਹਾਡੇ ਮਕਾਨ ਦੇ ਵਿੱਚ ਜਿਹੜਾ ਅੱਗ ਲੱਗਣ ਦੇ ਨਾਲ ਕੁਛ ਮਜ਼ਦੂਰ ਝੁਲਸ ਗਏ ਨੇ, ਅਸਲ ਕੀ ਗੱਲ ਹੈ, ਕਿਸ ਤਰ੍ਹਾਂ ਹੋਇਆ ਹੈ ਹਾਦਸਾ? ਅਸੀਂ ਤਾਂ ਜੀ ਆਪਣੇ ਕਮਰੇ 'ਚ ਬੈਠੇ ਤੇ ਨਾਲ ਦਾ ਮਕਾਨ ਹੈ ਸਾਡਾ, ਹੈ ਜੀ। ਜਦ ਇਹਨਾਂ ਦਾ ਰੌਲਾ ਪਿਆ ਵੀ ਅੱਗ ਲੱਗੀ ਹੈ ਜੀ, ਇਹ ਛੋਟੇ ਸਿਲੰਡਰ ਦਾ ਰੋਟੀ ਬਣਾ ਰਹੇ ਤੇ ਜਿਹਦੇ 'ਚ 2 ਕਿਲੋ ਗੈਸ ਆਉਂਦੀ ਹੈ, ਹੈ ਜੀ, ਉਹਦੇ ਨਾਲ ਉਹ ਲੀਕ ਕਰ ਗਿਆ। ਲੀਕ ਕਰਨੇ ਨਾਲ ਇਹਨਾਂ ਦੇ ਨਾਲ ਜਿਹੜੇ ਬੰਦੇ ਤੇ ਹੋਰ 2 ਬੈਠੇ ਉਹ ਝੁਲਸ ਗਏ, 4 ਬੰਦੇ ਜੀ, 2 ਬੰਦੇ ਰਹਿੰਦੇ ਔਰ ਕਮਰੇ। ਅੱਗ ਲੱਗੀ ਫਿਰ ਤੁਸੀਂ ਕੀ ਕਰਿਆ ਉਸ ਤੋਂ ਬਾਅਦ? ਹਾਂਜੀ, ਆਪਾਂ ਨੇ ਤਾਂ ਜਦੀ ਰਹਿਣ ਕਾ ਪਾਣੀ ਵੀ ਛੱਡਿਆ ਜੀ, ਪਾਣੀ ਛੱਡਿਆ ਪਾਈਪ ਲਾ ਕੇ, ਜਦ ਨੂੰ ਇਹ ਸਾਰੀ ਹੇਠ ਉਤਰਿਆ ਇਹਦੇ। ਅੱਛਾ, ਹਾਂਜੀ, ਤੇ ਫਿਰ ਉਹਨਾਂ ਨੂੰ ਫਿਰ ਕੀ ਕਰਿਆ ਤੁਸੀਂ? ਫਿਰ ਅਸੀਂ ਜੀ ਜਦੀ ਚੱਕ ਕੇ ਗੱਡੀ 'ਚ ਫੜਾਲ ਕੇ ਹੋਸਪਿਟਲ ਲੈ ਗਏ ਜੀ, 2 ਬੰਦਿਆਂ ਨੂੰ ਫੇਸ 6 ਉਹਨਾਂ ਨੇ ਮੋਹਾਲੀ ਰੈਫਰ ਕਰ। ਤੇ ਇਸ ਹਾਦਸੇ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਛੋਟੇ ਸਿਲੰਡਰ? ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਬਈ ਛੋਟੇ ਸਿਲੰਡਰ ਨਾ ਵਰਤੋ, ਜਿਹੜੀ ਗੌਰਮੈਂਟ ਬੜੇ ਸਿਲੰਡਰ ਫ੍ਰੀ 'ਚ ਦੇ ਰਹੀ ਹੈ ਉਹਨਾਂ ਨੂੰ ਵਰਤੋ, ਨਾਲੇ ਸੁਰੱਖਿਅਤ ਰਹੋ। ਸਾਹਿਬ, ਅੱਜ ਕੁਰਾਲੀ ਦੇ ਵਿੱਚ ਇੱਕ ਸਿਲੰਡਰ ਦੇ ਵਿੱਚੋਂ ਗੈਸ ਲੀਕਣ ਦੇ ਨਾਲ ਕੁਛ ਮਜ਼ਦੂਰ ਜਿਹੜੇ ਨੇ ਨੌਜਵਾਨ ਜਿਹੜੇ ਨੇ ਝੁਲਸ ਗਏ ਨੇ, ਤੇ ਕੁਰਾਲੀ ਸਿਵਲ ਹਸਪਤਾਲ ਦੇ ਵਿੱਚ ਆਇਓ, ਤੁਸੀਂ ਇਹਨਾਂ ਦਾ ਇਲਾਜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹੀ ਹਾਲਤ ਹੈ ਉਹਨਾਂ ਦੀ? ਉਹਦੇ ਸਾਡੇ ਕੋਲ 3 ਜਣੇ ਆਏ ਨੇ ਜੀ, ਉਹਨਾਂ 'ਚੋਂ ਇੱਕ ਤਾਂ ਸਟੇਬਲ ਹੈ, 2 ਜਣਿਆਂ ਦੇ ਜ਼ਿਆਦਾ ਬਰਨਸ ਹੈ, ਅਸੀਂ ਉਹਨਾਂ ਨੂੰ ਫਸਟ ਏਡ ਦੇ ਦਿੱਤੀ ਹੈ ਅਤੇ ਹੁਣ ਉਹਨਾਂ ਨੂੰ ਅਸੀਂ 6 ਫੇਸ 'ਚ ਰੈਫਰ ਕਰ ਰਹੇ ਹਾਂ ਸਿਵਲ ਹਸਪਤਾਲ। ਤੇ ਪਤਾ ਲੱਗਿਆ ਜੀ ਕੁਛ ਹੋਇਆ ਕਿਸ ਤਰ੍ਹਾਂ ਦਾ, ਉਹਨਾਂ ਨੇ ਕੁਛ ਦੱਸਿਆ ਹੋਣਾ ਜੀ? ਕਹਿ ਰਹੇ ਸੀ ਜੀ ਕਿ ਉਹ ਕੁਕਿੰਗ ਕਰ ਰਹੇ ਸੀ, ਉਹਨਾਂ ਦਾ ਛੋਟਾ ਗੈਸ ਦਾ ਸਿਲੰਡਰ ਸੀ ਉਹ ਫਟ ਗਿਆ, ਉਸ ਤੋਂ ਬਾਅਦ ਉਹਨਾਂ ਦੇ ਬਰਨਸ ਹੋ ਗਏ। ਤੇ ਹਾਲਤ ਕਹੀ ਜੀ ਆਣਾ? ਵੈਸੇ ਸਟੇਬਲ ਨੇ ਪਰ ਥੋੜੇ ਜਿਹੇ ਬਰਨਸ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਸਰਜਨ ਦੇ ਇਲਾਜ ਦੇ ਅੰਡਰ ਕਰਨ ਵਾਸਤੇ ਉਹਨਾਂ ਨੂੰ ਉੱਥੇ ਭੇਜ ਰਹੇ ਹੈ। ਤੇ ਡਾਕਟਰ ਸਾਹਿਬ, ਜਿਹੜੇ 2 ਤੁਸੀਂ ਰੈਫਰ ਕਰੇ ਨੇ ਉਹਨਾਂ ਦੀ ਹਾਲਤ ਕਹੀ ਜੀ ਹੈ? ਸਟੇਬਲ ਨੇ ਜੀ, ਉਹ ਵੀ ਠੀਕ ਨੇ ਪਰ ਕਿਉਂਕਿ ਥੋੜੇ ਬਰਨਸ ਜ਼ਿਆਦਾ ਨੇ ਇਸ ਕਰਕੇ ਉਹਨਾਂ ਨੂੰ ਉੱਥੇ ਅਸੀਂ ਪੱਧਰ ਰੈਫਰ ਕਰ ਰਹੇ ਹੈ। ਸਰ ਤੁਸੀਂ ਕੁਰਾਲੀ ਹਸਪਤਾਲ ਪੁੱਜੇ ਹੋ, ਸਰ ਕੀ ਮਾਮਲਾ ਹੈ ਜੀ? ਮਾਮਲਾ ਇੱਕ
ਸਾਨੂੰ ਡਾਕਟਰੀ ਰੁਕਾ ਮਸੂਲ ਹੋਇਆ ਕਿ ਸਿਲੰਡਰ ਨਾਲ ਤਿੰਨ ਮਜ਼ਦੂਰ ਜਿਹੜੇ ਝੁਲਸ ਗਏ। ਬਾਕੀ ਹੁਣ ਇਹਨਾਂ ਨੂੰ ਰੈਫਰ ਕੀਤਾ, ਉਸ ਤੋਂ ਬਾਅਦ ਸਟੇਟਮੈਂਟ ਲਾਂਗੇ, ਫਿਰ ਸਾਰੀ ਜਾਣਕਾਰੀ ਦਾ ਪਤਾ ਲੱਗੇਗਾ, ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਸਰ ਕਿੰਨੇ ਵਿਅਕਤੀ ਹੈ ਅਤੇ ਕਿੰਨੇ ਰੈਫਰ ਕਰੇ ਹੈ? ਇਹਦੇ ਵਿੱਚ ਤਿੰਨ ਵਿਅਕਤੀ ਨੇ ਜਾਂ ਟੋਟਲ ਚਾਰ ਨੇ, ਅਤੇ ਜਿਹਦੇ 'ਚ ਦੋ ਦੇ ਜ਼ਿਆਦਾ ਵਾ, ਦੋ ਨੋਰਮਲ ਆ, ਦੋਵਾਂ ਨੂੰ ਇੱਥੇ ਰੱਖਿਆ, ਦੋਵਾਂ ਨੂੰ ਰੈਫਰ ਕੀਤਾ ਜਾਂਦਾ।